ਸੋਸ਼ਲ ਮੀਡੀਆ 'ਤੇ ਕੀ ਪਾਇਆ ਸੀ, ਰਾਈਟ? ਜਿਹੜੀ ਪੋਸਟ ਤੁਸੀਂ ਇੱਕ ਵਾਰ ਪਾਈ, ਇਟਸ ਦੇਅਰ। ਸੋ ਐਜ਼ ਅ ਲਾਇਰ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ ਅਸੀਂ ਉਹ ਇਨਫੋਰਮੇਸ਼ਨ ਯੂਜ਼ ਕਰਨੇ ਆ ਦੂਸਰੀ ਪਾਰਟੀ ਦੇ ਖਿਲਾਫ। ਤੁਹਾਡੇ ਥਾਟਸ ਨੂੰ, ਤੁਹਾਡੀਆਂ ਗੱਲਾਂ ਨੂੰ ਵੈਲਿਊ ਨਹੀਂ ਕੀਤਾ ਜਾਂਦਾ ਅਤੇ ਤੁਸੀਂ ਕੀ ਕਰਦੇ ਹੋ, ਉਹ ਪੈਸਿਵ ਐਗਰੈਸ਼ਨ ਅਗੈਨ ਜਿਹੜੀ ਗੱਲ ਕੀਤੀ ਆਪਾਂ ਕਿ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਪਾ ਦੇਣਾ ਐਂਡ ਸਰਟਨ ਪੀਪਲ ਵੁੱਡ ਸੇ ਕਿ ਮੈਨੂੰ ਇਹ ਤੋਂ ਰਿਲੀਫ ਮਿਲਦੀ ਹੈ ਔਰ ਤੁਹਾਡੇ ਹੀ ਉਹ ਆਪੋਜ਼ਿਟ ਕੰਮ ਕਰੂਗੀ ਐਜ਼ ਯੂ ਸੈਡ ਕਿ ਜੇਕਰ ਤੁਸੀਂ ਕੁਛ ਬਹੁਤ ਜ਼ਿਆਦਾ ਇਮੋਸ਼ਨਲ ਹੋ ਕੇ ਪਾਤਾ ਹੋ ਸਕਦਾ ਹੈ ਕਿ ਅਦਰ ਪਾਰਟੀ ਤੁਹਾਡੇ ਅਗੇਂਸਟ ਯੂਜ਼ ਕਰ ਲਵੇ। ਸੋਸ਼ਲ ਮੀਡੀਆ ਇਨ ਜਨਰਲ ਇਟਸ ਅ ਫਾਲਸ ਸੈਂਸ ਆਫ ਸਿਕਿਉਰਿਟੀ for you, right? ਤੇ ਜੇ ਤੁਹਾਨੂੰ ਰਿਲੀਫ ਮਿਲ ਰਹੀ ਹੈ it's going to be very temporary relief। ਅੱਜ ਤੁਸੀਂ ਕਹਿੰਦੇ ਹੋ ਕਿ ਹਾਂਜੀ ਫਲਾਂ ਬੰਦੇ ਨੇ 4 ਬੰਦੇ ਨੇ ਮੇਰੀ ਪੋਸਟ ਲਾਈਕ ਕਰਤੀ, ਕੱਲ੍ਹ ਨੂੰ ਉਹ 4 ਨਹੀਂ ਕਰਨ then are you really, did you have the same relief? ਸਦਫ ਸਾਡੇ ਨਾਲ ਸਟੂਡੀਓ 'ਚ ਵੈਲਕਮ, ਗੁੱਡ ਆਫਟਰਨੂਨ। ਹਾਂਜੀ, ਗੁੱਡ ਆਫਟਰਨੂਨ। ਥੈਂਕ ਯੂ ਸੋ ਮਚ ਮੈਨੂੰ ਬੁਲਾਉਣ ਲਈ ਇਸ ਟੋਪਿਕ 'ਤੇ ਗੱਲ ਕਰਨ ਲਈ। ਕਾਫੀ ਜ਼ਰੂਰੀ ਟੋਪਿਕ ਹੈ, ਸੋ ਥੈਂਕ ਯੂ। You're welcome. So Sadaf, first of all ਅਸੀਂ ਇਹ ਕਹਿੰਦੇ ਹਾਂ ਕਿ there are certain things ਜਿਹੜੀਆਂ ਕਿ ਖਿਆਲ 'ਚ ਰੱਖੀਆਂ ਜਾਣੀਆਂ ਚਾਹੀਦੀਆਂ ਆ ਕਿਉਂਕਿ ਜਦੋਂ ਤੁਸੀਂ ਡਿਵੋਰਸ ਲਈ ਫਾਈਲ ਕਰਨਾ ਇਹਨੂੰ ਤੁਸੀਂ ਆਮ ਭਾਸ਼ਾ ਦੇ ਵਿੱਚ ਜੇਕਰ ਸਮਝਾਉਣਾ ਹੋਵੇ ਤਾਂ ਕਿਹੜੀਆਂ ਗੱਲਾਂ ਨੇ? ਜਨਰਲੀ ਅੱਜ ਕੱਲ੍ਹ ਦੀ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਉਹ ਜਿਸ ਵੇਲੇ ਆਉਂਦੇ ਆ ਕੰਸਲਟੇਸ਼ਨ ਲਈ ਅਤੇ ਉਹਨਾਂ ਨੂੰ ਜਨਰਲੀ ਪਹਿਲੇ ਕਾਫੀ ਜੇ ਤੁਸੀਂ ਕਿਸੇ ਸੀਨੀਅਰ ਵਿਕੀ ਨਾਲ ਗੱਲ ਕਰਦੇ ਹੋ ਜਾਂ 10 ਜਾਂ 15 ਜਾਂ 20 ਸਾਲ ਪਹਿਲੇ ਦੀ ਗੱਲ ਕਰਦੇ ਹੋ ਅਤੇ ਆਈ ਥਿੰਕ ਸੋਸ਼ਲ ਮੀਡੀਆ ਦੀ ਗੱਲ ਹੁੰਦੀ ਨਹੀਂ ਸੀ। ਸੋ ਹੁਣ ਅਸੀਂ ਕਹਿੰਦੇ ਹਾਂ ਕਿ ਜੇ ਤੁਹਾਡਾ ਕੋਈ ਅਕਾਊਂਟ ਹੈਗਾ ਡੀਐਕਟੀਵੇਟ ਕਰ ਦਿਓ, ਤੁਹਾਨੂੰ ਓਪਨ ਰੱਖਣ ਦੀ ਜ਼ਰੂਰਤ ਹੀ ਨਹੀਂ ਹੈ ਕਿਉਂਕਿ ਤੁਹਾਡੇ ਅਕਾਊਂਟ 'ਤੇ ਕਾਫੀ ਇਨਫੋਰਮੇਸ਼ਨ ਹੁੰਦੀ ਹੈ ਜਿਹੜੀ ਦੂਸਰੀ ਪਾਰਟੀ ਤੁਹਾਡੇ ਖਿਲਾਫ ਯੂਜ਼ ਕਰ ਸਕਦੀ ਹੈ, ਰਾਈਟ? ਅਤੇ ਹਰ ਕੇਸ ਦੀ ਗੱਲ ਨਹੀਂ ਮੈਂ ਕਰ ਰਹੀ ਬਟ ਕਾਫੀ ਸਾਰੇ ਕੇਸਿਸ ਹੈ ਜਿੱਥੇ ਤੁਸੀਂ ਆਪਣੇ ਆਪ ਨੂੰ ਨੁਕਸਾਨ ਪਵਾ ਸਕਦੇ ਹੋ ਕੋਰਟ 'ਚ ਜੇ ਤੁਹਾਡੀ ਗੱਲ ਜਾਂਦੀ ਹੈ ਜਾਂ ਕੋਈ ਮਸਲਾ ਐਸਾ ਹੁੰਦਾ ਜਿਹੜਾ ਤੁਸੀਂ ਬੈਕ ਰਿਜ਼ੋਲਵ ਨਹੀਂ ਕਰ ਪਾਉਂਦੇ ਤਾਂ ਤੁਹਾਡੇ ਵਾਸਤੇ ਲਈ ਉਹ ਨੁਕਸਾਨਦੇਹ ਹੋ ਸਕਦਾ। ਸੋਸ਼ਲ ਮੀਡੀਆ ਦੀ ਪ੍ਰੈਜ਼ੈਂਸ ਜਿਹੜੀ ਹੈ ਜਦੋਂ ਤਾਂ ਸਾਡਾ ਰਿਸ਼ਤਾ ਸ਼ੁਰੂ ਹੋਇਆ ਉਸ ਵੇਲੇ ਐਜ਼ ਕਪਲਸ ਫੋਟੋਆਂ ਤਸਵੀਰਾਂ ਪਾਈਆਂ ਜਾਂਦੀਆਂ ਅਤੇ ਫਿਰ ਜਦੋਂ ਇੱਦਾਂ ਦਾ ਹੋਇਆ ਕਿ ਵੀ ਰਿਸ਼ਤਾ ਜਿਹੜਾ ਬਣ ਨਹੀਂ ਰਿਹਾ ਅਤੇ ਕੁਛ ਇੱਦਾਂ ਦਾ ਕਿ ਬਹੁਤ ਮਾੜਾ ਹੋ ਰਿਹਾ ਸਾਡੇ ਨਾਲ ਜਾਂ ਉਹਦੇ ਬਾਰੇ ਲਿਖਿਆ ਜਾਣਾ ਜਦਕਿ ਹਾਲੇ ਸੈਪਰੇਸ਼ਨ ਜਾਂ ਜਿਹੜਾ ਕੇਸ ਜਿਹੜਾ ਉਹ ਨਿਪਟਿਆ ਨਹੀਂ ਹੈ ਕੀ ਉਹ ਤੁਹਾਡੇ ਵਾਸਤੇ ਮਾੜਾ ਸਾਬਤ ਹੋਊਗਾ? ਆਈ ਥਿੰਕ ਹੋ ਸਕਦਾ ਹੈ। ਅਗੇਨ ਡਿਪੈਂਡ ਕਰਦਾ ਜੇ ਪਿਕਚਰ ਵਿੱਚ ਬੱਚੇ ਹੈ ਜਾਂ ਨਹੀਂ, ਰਾਈਟ? ਉਹਨਾਂ ਦੀ ਸਪੋਰਟ ਦਾ ਇਸ਼ੂ ਹੈ ਜਾਂ ਨਹੀਂ। ਪਰਸਨਲੀ ਸਪੀਕਿੰਗ ਮੈਂ ਕਹਿ ਸਕਦੀ ਹਾਂ ਜੇ ਕੰਮ ਤੋਂ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ ਅਤੇ ਜੇ ਬੱਚਾ ਹੈ ਫੋਰ ਐਗਜ਼ਾਮਪਲ ਫੈਮਲੀ ਦਾ ਅਤੇ ਫਰਜ਼ ਕਰੋ ਜਿਹੜਾ ਫਾਦਰ ਹੈ ਜਾਂ ਮਦਰ ਹੈ ਉਹ ਕਹਿੰਦੇ ਕਿ ਅਸੀਂ ਸਪੋਰਟ ਨਹੀਂ ਕਰਨਾ ਬੱਚੇ ਦੀ ਜਾਂ ਉਹਦੀ ਚਾਈਲਡ ਸਪੋਰਟ ਪੇ ਨਹੀਂ ਕਰਨਾ ਫੋਰ ਐਗਜ਼ਾਮਪਲ। ਸੋ ਜੇ ਤੁਸੀਂ ਸੋਸ਼ਲ ਮੀਡੀਆ 'ਚ ਪੋਰਟਰੇ ਕਰ ਰਹੇ ਹੋ ਕਿ ਤੁਹਾਡਾ ਲਾਈਫ ਸਟਾਈਲ ਐਫਾ ਜਾ ਕੇ ਤੁਸੀਂ ਅਫੋਰਡ ਕਰ ਸਕਦੇ ਹੋ ਟ੍ਰਿਪਸ ਕਿਧਰੇ ਦੂਰ ਲਾਈਕ ਜਾਂ ਤੁਹਾਡੇ ਕੋਲ ਕੋਈ ਬੜੀ ਮਹਿੰਗੀ ਗੱਡੀ ਹੈ, ਤੁਹਾਡਾ ਲਾਈਫ ਸਟਾਈਲ ਪੋਰਟਰੇ ਕਰ ਰਹੇ ਹੋ ਕਿ ਬੜਾ ਚੰਗਾ ਹੈ, ਰਾਈਟ? ਫਾਈਨੈਂਸ਼ਲੀ ਯੂ ਵੈਲ ਆਫ ਅਤੇ ਜਿਸ ਵੇਲੇ ਕੋਰਟ 'ਚ ਗੱਲ ਜਾਂਦੀ ਹੈ ਕੋਰਟ 'ਚ ਤੁਸੀਂ ਕਹਿੰਦੇ ਹੋ ਕਿ ਮੇਰੇ 'ਤੇ ਕੋਈ ਇਨਕਮ ਹੀ ਨਹੀਂ, ਮੈਂ ਤਾਂ ਸਪੋਰਟ ਦੇ ਹੀ ਨਹੀਂ ਸਕਦੀ ਜਾਂ ਦੇ ਹੀ ਨਹੀਂ ਸਕਦਾ। ਸੋ ਉਸ ਟਾਈਮ 'ਤੇ ਤੁਸੀਂ ਇਹ ਨਹੀਂ ਸੋਚਦੇ ਕਿ ਮੈਂ ਸੋਸ਼ਲ ਮੀਡੀਆ 'ਤੇ ਕੀ ਪਾਇਆ ਸੀ, ਰਾਈਟ? ਜਿਹੜੀ ਪੋਸਟ ਤੁਸੀਂ ਇੱਕ ਵਾਰ ਪਾਈ ਇਟਸ ਦੇਅਰ। ਸੋ ਐਜ਼ ਅ ਲਾਇਰ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ ਅਸੀਂ ਉਹ ਇਨਫੋਰਮੇਸ਼ਨ ਯੂਜ਼ ਕਰਨੇ ਆ ਦੂਸਰੀ ਪਾਰਟੀ ਦੇ ਖਿਲਾਫ ਕੋਰਟ 'ਚ ਜੱਜ ਦੇ ਸਾਹਮਣੇ ਲੈ ਕੇ ਜਾਂਦੇ ਹਾਂ ਕਿ ਲੁੱਕ ਪੇਪਰ 'ਤੇ ਇਹ ਕਹਿ ਰਿਹਾ ਅਤੇ ਉਹਨਾਂ ਦੀ ਰਿਐਲਿਟੀ 'ਤੇ ਕੁਛ ਹੋਰ ਹੈ ਅਤੇ ਹੋ ਸਕਦਾ ਕਿ ਤੁਸੀਂ ਉਹ ਤੁਹਾਡੀ ਰਿਐਲਿਟੀ ਹੋਵੇ ਹੀ ਨਾ, ਤੁਸੀਂ ਕਿਸੇ ਦੀ ਗੱਡੀ ਦੇ ਸਾਹਮਣੇ ਖਲੋ ਕੇ ਤਸਵੀਰ ਖਿਚਾ ਕੇ ਪਾਤੀ ਹੈ ਜਾਂ ਲਾਈਕ ਸੋਸ਼ਲ ਮੀਡੀਆ 'ਤੇ ਅਸੀਂ ਅਕਸਰ ਮਾਈਸੈਲਫ ਇਨਕਲੂਡਡ ਅਸੀਂ ਸਾਰੇ ਜਿਹੜੇ ਲੋਕ ਹਾਂ ਅਸੀਂ ਦੁਨੀਆ ਨੂੰ ਵਿਖਾਉਂਦੇ ਹਾਂ ਕਿ ਸਾਡਾ ਬੈਸਟ ਪੋਸੀਬਲ ਵਰਜ਼ਨ ਕੀ ਆ ਬਟ that necessarily doesn't equal or equate to ਤੁਹਾਡੀ ਜਿਹੜੀ ਰਿਐਲਿਟੀ ਆ, ਰਾਈਟ? ਸੋ ਜਿਹੜੀ ਤੁਸੀਂ ਦੁਨੀਆ ਨੂੰ ਆਪਣੀ ਜ਼ਿੰਦਗੀ ਦਿਖਾ ਰਹੇ ਹੋ ਇਟਸ ਨਾਟ ਆਲਵੇਜ਼ ਦ ਰਿਐਲਿਟੀ। ਸੋ ਤੁਹਾਡੇ ਲਈ ਨੁਕਸਾਨਦੇਹ ਹੋ ਸਕਦੀ ਹੈ। ਦੈਟਸ ਜਸਟ ਵਨ ਐਗਜ਼ਾਮਪਲ। ਦੂਸਰੀ ਐਗਜ਼ਾਮਪਲ ਫਰਮ ਵਰਕ ਇਜ਼ ਆਲਸੋ ਪੇਰੈਂਟਿੰਗ। ਸੋ ਫਰਜ਼ ਕਰੋ ਜੇ ਕੋਈ ਡਰੱਗਸ ਜਾਂ ਅਲਕੋਹਲ ਦਾ ਕੰਸਰਨ ਹੈ ਇੱਕ ਪੇਰੈਂਟ ਦਾ, ਰਾਈਟ? ਅਤੇ ਤੁਸੀਂ ਪਾਰਟੀ ਕਰ ਰਹੇ ਹੋ ਜਾਂ ਲਾਈਕ ਬਾਹਰ ਜਾ ਰਹੇ ਹੋ ਤੁਹਾਡੇ ਹੱਥਾਂ 'ਚ ਡਰਿੰਕਸ ਹੈ, ਯੂ ਅਰਾਊਂਡ ਡਰਿੰਕਸ ਔਰ ਯੂ ਅਰਾਊਂਡ ਡਰੱਗਸ ਜਾਂ ਇਹੋ ਜਿਹੀਆਂ ਕੋਈ ਤਸਵੀਰਾਂ ਲੱਗੀਆਂ ਨੇ ਉਹ ਵੀ ਦੈਨ ਅਸੀਂ ਯੂਜ਼ ਕਰ ਸਕਦੇ ਹਾਂ ਸੇ ਕਿ ਲੁੱਕ ਬੱਚੇ ਦਾ ਅਤੇ ਹੁਣ ਪੇਰੈਂਟ ਲਾਈਕ ਸਲੀਪ ਦਾ ਸਕੈਜੂਲ ਹੋਣਾ ਹੈ ਫਾਦਰ ਜਾਂ ਮਦਰ ਅਤੇ ਬਾਹਰ ਇਸ ਟਾਈਮ 'ਤੇ ਹੈ। ਸੋ ਆਲ ਆਫ ਦੈਟ ਤੁਸੀਂ ਜਿਸ ਵੇਲੇ ਉਹ ਪੋਸਟ ਕਰ ਰਹੇ ਹੁੰਦੇ ਹੋ ਤੁਸੀਂ ਇਹ ਸਭ ਕੁਛ ਨਹੀਂ ਸੋਚ ਰਹੇ ਪਰ ਜੇ ਤੁਹਾਡੀ ਕੋਰਟ 'ਚ ਗੱਲ ਚਲੀ ਜਾਂਦੀ ਹੈ ਅਸੀਂ ਇਹ ਸਾਰੀਆਂ ਚੀਜ਼ਾਂ ਯੂਜ਼ ਕਰ ਸਕਦੇ ਹਾਂ ਅਤੇ ਕਰਨੇ ਆ ਕੋਰਟ 'ਚ। ਸਾਡੀ ਸਾਰਿਆਂ ਦੀ ਹੀ ਆਲਮੋਸਟ ਸਾਰਿਆਂ ਦੀ ਹੀ ਸੋਸ਼ਲ ਮੀਡੀਆ ਪ੍ਰੈਜ਼ੈਂਸ ਹੈਗੀ ਹੈ। ਹਰ ਕਿਸੇ ਵਾਸਤੇ ਕਿਤੇ ਨਾ ਕਿਤੇ ਕੋਈ ਡਿਜੀਟਲ ਫੁੱਟਪ੍ਰਿੰਟ ਜਿਹੜਾ ਉਹ ਮਿਲ ਹੀ ਜਾਂਦਾ ਪਰ ਇਹੀ ਚੀਜ਼ਾਂ ਜਿਹੜੀਆਂ ਤੁਸੀਂ ਪੋਸਟ ਕਰਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਜੇਕਰ ਰਿਲੇਸ਼ਨਸ਼ਿਪ ਤੁਹਾਡਾ
ਹਸਬੈਂਡ ਵਾਈਫ ਵਾਲਾ ਲਿਵ ਇਨ ਪਾਰਟਨਰਸ ਵਾਲਾ ਖਰਾਬ ਹੋਣ ਲੱਗ ਗਿਆ, ਸੈਪਰੇਸ਼ਨ ਜਾਂ ਡਿਵੋਰਸ ਵਾਸਤੇ ਫਾਈਲ ਕਰ ਰਹੇ ਹੋ, ਤਾਂ ਕੀ ਉਹ ਚੀਜ਼ਾਂ ਜਿਹੜੀਆਂ ਤੁਸੀਂ ਸੋਸ਼ਲ ਮੀਡੀਆ 'ਤੇ ਉਸ ਵੇਲੇ ਪਾਉਂਦੇ ਹੋ ਉਹ ਅਫੈਕਟ ਕਰ ਸਕਦੀਆਂ ਤੁਹਾਡੇ ਕੇਸ ਨੂੰ? ਇਹਦੇ ਬਾਰੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰ ਰਹੇ ਹਾਂ। ਅਤੇ ਨਾਲੇ ਇਹ ਵੀ ਕਿ ਅਸੀਂ ਸਦਫ ਜੀ ਬਹੁਤ ਇਮੋਸ਼ਨਲ ਫੇਜ਼ ਜਿਹੜਾ ਉਹ ਆਦਮੀ ਜਾਂ ਔਰਤ ਵਾਸਤੇ ਚੱਲ ਰਿਹਾ ਹੁੰਦਾ, ਅਸੀਂ ਕਈ ਵਾਰੀ ਇੰਪਲਸਿਵ ਹੋ ਕੇ ਕੁਛ ਇੱਦਾਂ ਦਾ ਲਿਖ ਵੀ ਦਿੰਦੇ ਹਾਂ, ਕਈ ਵਾਰੀ ਪਾ ਵੀ ਦਿੰਦੇ ਹਾਂ ਪੋਸਟਸ, ਚਾਹੇ ਉਹ ਪਿਕਚਰਸ ਹੋਣ ਜਾਂ ਫਿਰ ਵੀ ਜਸਟ ਰਾਈਟ ਇਟ ਡਾਊਨ, ਵੀ ਵਾਂਟ ਟੂ ਵੈਂਟ ਇਟ ਆਊਟ ਐਂਡ ਲੈਟ ਪੀਪਲ ਨੋ ਕਿ ਕਿੰਨਾ ਮਾੜਾ, ਕਿੰਨੀ ਮਾੜੀ ਮੇਰੇ ਨਾਲ ਹੋਈ ਹੈ। ਉਹਦੇ ਬਾਰੇ ਤੁਸੀਂ ਕੀ ਕਹੋਗੇ? ਆਈ ਥਿੰਕ ਤੁਹਾਨੂੰ ਇੰਪਲਸਿਵਲੀ ਐਕਟ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਵਾਰ ਜੇ ਤੁਸੀਂ ਪੋਸਟ ਕੁਛ ਵੀ ਕਰ ਦਿੱਤਾ, ਇਟਸ ਰੀਅਲੀ ਈਜ਼ੀ ਟੂ ਕਲਿੱਕ ਤੇ ਉਹ ਟੁਰ ਗਿਆ। ਲਾਈਕ ਡਜ਼ਨਟ ਮੈਟਰ ਕਿਸੇ ਨੇ ਬਾਅਦ 'ਚ ਤੁਸੀਂ ਡਿਲੀਟ ਵੀ ਕਰਤਾ, ਜਿਹਨੇ ਵੇਖਣਾ ਸੀ ਉਹਨਾਂ ਲੋਕਾਂ ਵੇਖ ਲਿਆ। ਕਈ ਵਾਰ ਸਕਰੀਨ ਸ਼ਾਟ ਲੈ ਲੈਂਦੇ ਐਂਡ ਦੈਨ ਦੇ ਸੇਵ ਇਟ, ਤਾਂ ਤੁਹਾਨੂੰ ਬਾਅਦ ਵਿੱਚ ਇਟ ਕੈਨ ਕਮ ਬੈਕ ਐਂਡ ਹਰਟ ਯੂ। ਬਾਕੀ ਜਿਹੜੇ ਪੇਰੈਂਟਿੰਗ ਲਈ ਹੁੰਦੇ ਆ ਉਹਦਾ ਇਸ਼ੂ ਵੀ ਬਣ ਸਕਦਾ ਹੈ। ਜੇ ਫੋਰ ਐਗਜ਼ਾਮਪਲ ਤੁਸੀਂ ਕਹਿੰਦੇ ਹੋ ਕਿ ਆਈ ਡੋਂਟ ਵਾਂਟ ਟੂ ਲਿਵ, ਜਾਂ ਐਫ ਜੀ ਤੁਸੀਂ ਕੋਈ ਸੈਡ ਪੋਸਟ ਪਾਤੀ ਹੈ, ਯੂ ਹੈਵ ਚਿਲਡਰਨ ਰਾਈਟ, ਔਰ ਯੂ ਹੈਵ ਅਦਰ ਡਿਪੈਂਡੈਂਟਸ, ਉਹ ਫਿਰ ਜਿਹੜੇ ਦੂਸਰੀ ਪਾਰਟੀ ਉਹ ਤੁਹਾਡੇ ਖਿਲਾਫ ਵੀ ਯੂਜ਼ ਕਰ ਸਕਦੇ ਆ ਟੂ ਸੇ ਕਿ ਲੁੱਕ ਦਿਸ ਪਰਸਨ ਇਜ਼ ਨਾਟ ਫਿਟ ਐਂਡ ਉਹ ਕੇਪੇਬਲ ਨਹੀਂ ਹੈ ਬੱਚੇ ਦਾ ਧਿਆਨ ਰੱਖਣ ਲਈ। ਸੋ ਐਫ ਜੇ ਕੋਈ ਤੁਸੀਂ ਇਮੋਸ਼ਨਲ ਟਰਮੋਲ obviously ਉਹਦੇ ਥਰੂ ਜਾ ਰਹੇ ਹੋ, then you can seek a therapist, ਤੁਸੀਂ ਆਪਣੇ ਕਿਸੇ ਫਰੈਂਡਸ ਨਾਲ ਲਾਈਕ ਬਹਿ ਕੇ ਗੱਲ ਕਰ ਲਓ। ਇਟਸ ਨਾਟ ਨੈਸੈਸਰੀ ਕਿ ਤੁਸੀਂ ਉਹਦੇ ਬਾਰੇ 'ਚ ਪੋਸਟ ਕਰੋ। ਸੋ general rule of thumb that we as lawyers, even ਅਸੀਂ like ਸਾਨੂੰ ਕੋਈ ਮਾੜੀ email ਭੇਜਦਾ ਦੂਸਰਾ ਵਕੀਲ, like ਬੜੀ ਮਾੜੀ email ਭੇਜਦਾ, and then your immediate response is ਕਿ like ਤੁਸੀਂ ਲਿਖਦੇ ਹੋ and you want to send it off, but ਸਾਨੂੰ ਕਿਹਾ ਜਾਂਦਾ ਕਿ ਤੁਸੀਂ ਉਸ email 'ਤੇ ਜਾਂ ਲੈਟਰ 'ਤੇ ਤੁਸੀਂ ਡਰਾਫਟ ਕਰ ਲਓ, ਸੈਂਡ ਨਾ ਕਰੋ। put it as a draft, put it away for 2 to 3 days, work on something else. Again, ਜੇ ਕੋਈ urgent issue ਨਹੀਂ ਹੈ। So even as a lawyer, like ਤੁਹਾਨੂੰ ਜੇ ਕਿਸੇ ਕੁਛ ਕਿਹਾ ਗਲਤ as like and then you want to respond back, so they're like just give it a day or two. Is it really required? ਹੈ ਕੋਈ emergency ਹੈ, ਮੈਂ ਹੁਣੇ like ਭੇਜਣਾ। So I would give the same example that emotionally ਜੇ ਤੁਸੀਂ discharge ਹੋ ਜਾਂ ਤੁਸੀਂ ਕੁਛ feel ਕਰ ਰਹੇ ਹੋ, sit on that emotion. Do you really need to tell the world that this is what you're going through right now? And why does that matter? ਲਾਈਕ ਉਹਨਾਂ ਤੁਹਾਨੂੰ ਰਿਸਪੌਂਸ 'ਚ ਕੀ ਦੇਣਾ, ਉਹਦਾ ਕੋਈ ਤੁਹਾਨੂੰ ਫਾਇਦਾ ਐਕਚੁਅਲੀ ਹੋਣਾ ਜਾਂ ਨਹੀਂ। ਲੋਕਾਂ ਨੇ ਤਮਾਸ਼ਾ ਦੇਖਣਾ ਹੁੰਦਾ। ਐਗਜ਼ੈਕਟਲੀ। ਤੇ ਤੁਸੀਂ ਆਪੇ ਉਹਨਾਂ ਨੂੰ ਤਮਾਸ਼ਾ ਦਿਖਾ ਰਹੇ ਹੋ ਬਾਈ ਪੋਸਟਿੰਗ ਥੀਸ ਟਾਈਪ ਆਫ ਥਿੰਗਸ। ਸੋ ਬਾਕੀ ਸਾਨੂੰ ਫਾਲਸ ਸੈਂਸ ਆਫ ਫਰੈਂਡਸ਼ਿਪ ਮਿਲਦੀ ਆ ਸੋਸ਼ਲ ਮੀਡੀਆ ਤੋਂ, ਰਾਈਟ। ਸੋ ਫੋਰ ਐਗਜ਼ਾਮਪਲ ਤੁਸੀਂ ਕਹਿੰਦੇ ਹੋ ਕਿ ਮੇਰੇ ਨਾਲ ਕਿਸੇ ਨੇ ਬੜਾ ਮਾੜਾ ਕਰਤਾ, ਜਾਂ ਲਾਈਕ ਤੁਸੀਂ ਕੋਈ ਬੜੀ ਮਾੜੀ ਪੋਸਟ ਪਾਤੀ, ਲੋਕਾਂ ਨੇ ਲਾਈਕ ਕਰਨਾ, ਤੁਹਾਨੂੰ ਫਿਰ ਫਾਲਸ ਸੈਂਸ ਆਫ ਗ੍ਰੈਟੀਫਿਕੇਸ਼ਨ ਮਿਲਦੀ ਹੈ ਕਿ ਇੰਨੇ ਬੰਦਿਆਂ ਨੂੰ ਮੇਰੀ ਪਰਵਾਹ ਹੈ। ਪਰ ਜੇ ਤੁਸੀਂ ਇੰਨੇ ਹੀ 40 ਜਾਂ 50 ਬੰਦੇ ਨੇ ਲਾਈਕ ਕੀਤਾ, ਵਾਕਈ ਜੇ ਤੁਸੀਂ ਉਹਨਾਂ ਨੂੰ ਕਹੋ ਕਿ ਹਾਂਜੀ hey look let's go sit down for coffee, ਤੁਸੀਂ ਮੇਰੀ ਗੱਲ ਸੁਣੋਗੇ, I'm going through this, ਕੋਈ ਵੀ ਨਹੀਂ ਸੁਣੇਗਾ। It's really easy to sit at home in the washroom hit like, right? Yeah, ਤੁਸੀਂ ਬੈਠੇ ਹੋ and then doing something else and hit like, but does that really mean that somebody's there for you? So at the end of the day, ਜਿਹੜੇ ਬੰਦੇ ਨੇ ਸਫਰ ਕਰਨਾ ਉਹਨੇ ਹੈ ਜਿਹਨੇ ਪੋਸਟ ਕਰਨਾ। You have this false sense of security or a false sense of blanket ਕਿ ਤੁਸੀਂ ਇਕੱਲੇ ਨਹੀਂ ਹੋ। That's so true. ਸਦਫ ਜੀ ਇੱਕ ਇਹ ਵੀ ਗੱਲ ਹੈਗੀ ਹੈ ਕਿ ਜਦੋਂ ਅਸੀਂ ਕਹਿੰਦੇ ਹਾਂ ਅਸੀਂ ਸੋਸ਼ਲ ਮੀਡੀਆ 'ਤੇ ਪੁੱਟ ਆਊਟ ਕਰ ਦਈਏ, the intention is ਕਿ ਸਾਨੂੰ ਇੱਕ ਤਰੀਕਾ ਮਿਲ ਗਿਆ, ਇੱਕ ਪਲੈਟਫਾਰਮ ਮਿਲ ਗਿਆ, ਜਿਹੜਾ ਪਰਸਨ ਮੇਰੇ ਨਾਲ ਸੀਗਾ ਪਹਿਲਾਂ ਅੱਜ ਮੇਰਾ ਸਾਥ ਨਹੀਂ ਦੇ ਰਿਹਾ, ਉਹਨੂੰ ਮੈਂ ਮੈਸੇਜ ਪਹੁੰਚਾ ਦਿਆਂ। ਸੋ ਚਾਹੇ ਉਹ ਵਟਸਐਪ 'ਤੇ ਸਟੇਟਸ ਇੱਕ ਕੋਈ ਕੋਟੇਸ਼ਨ ਇੱਦਾਂ ਦੀ ਜਿਹੜੀ ਕਿ ਦੂਸਰੇ ਨੂੰ ਅੰਡਰਸਟੈਂਡ ਕਰ ਜਾਣੀ ਚਾਹੀਦੀ ਹੈ, ਐਂਡ ਦੈਟਸ ਟੂ ਕਿ ਐਜ਼ੰਪਸ਼ਨ 'ਤੇ ਅਸੀਂ ਬੈਠੇ ਹੁੰਦੇ ਹਾਂ, ਇੱਦਾਂ ਦਾ ਸੋਸ਼ਲ ਮੀਡੀਆ 'ਤੇ ਸਟਾਫ ਪਾਉਣਾ। ਵਾਟ ਵੁੱਡ ਯੂ ਸੇ? I would say again don't do it. ਤੁਸੀਂ ਅਸੀਂ ਐਡਵਾਈਸ ਦਿੰਦੇ ਹਾਂ ਕਲਾਇੰਟਸ ਨੂੰ ਕਿ ਜ਼ਿਆਦਾ ਜੇ ਕੌਨਫਲਿਕਟ ਹੈ, ਰਾਈਟ, ਸਪੈਸ਼ਲੀ ਜੇ ਬੱਚੇ ਇਨਵੋਲਵਡ ਹੈ, ਡੀਐਕਟੀਵੇਟ ਯੂਰ ਸੋਸ਼ਲ ਮੀਡੀਆ, right? Because easy ਕਹਿਣਾ ਬਹਿ ਕੇ ਇੱਥੇ ਕਿ ਲਾਈਕ ਇਮੋਸ਼ਨਲੀ ਤੁਸੀਂ ਤੁਹਾਨੂੰ ਕੋਈ ਤੁਹਾਡੇ ਟਰਮੋਇਲ ਕੋਈ ਚੱਲ ਰਿਹਾ ਤੇ ਤੁਸੀਂ ਪੋਸਟ ਨਾ ਕਰੋ। ਇਟਸ ਰੀਅਲੀ ਈਜ਼ੀ ਫॉर ਮੀ ਟੂ ਸੇ, ਰਾਈਟ। ਪਰ ਜਿਹੜਾ ਬੰਦਾ ਇਟਸ ਗੋਇੰਗ ਥਰੂ ਇਟ ਮਾਈਟ ਬੀ ਹਾਰਡ, it could just be ਕਿ ਤੁਸੀਂ ਪੋਸਟ ਲਾਈਕ ਕਰਤੀ, ਰਾਈਟ, and then the other person's like, oh what is that about, right? So what I would suggest is deactivate it, right? ਤੁਸੀਂ ਇਹ ਟਾਈਮ ਆਪਣੇ ਆਪ ਤੇ ਫੋਕਸ ਕਰੋ, right? Whether you need to learn some new activity, to do something for yourself. ਐਂਡ ਬਾਕੀ ਜਿਹੜੀ ਅਸੀਂ ਗੱਲ ਭੁੱਲ ਜਾਂਦੇ ਹਾਂ ਕਿ ਇੱਕ ਵਾਰ ਕੁਛ ਪੋਸਟ ਕਰ ਦਿੰਦੇ ਹਾਂ, ਇਟ ਸਟੇਜ਼ ਆਊਟ ਦੇਅਰ। ਸੋ ਫੋਰ ਐਗਜ਼ਾਮਪਲ Facebook ਦੀ ਐਗਜ਼ਾਮਪਲ ਮੈਂ ਤੁਹਾਨੂੰ ਦਿੰਦੀ ਹਾਂ। 2007 'ਚ was a big thing in high school, so I remember I like Facebook ਦਾ ਅਕਾਊਂਟ ਬਣਾਇਆ ਉਸ ਟਾਈਮ 'ਤੇ। ਹੁਣ ਵੀ ਜੇ ਤੁਸੀਂ ਲੌਗਇਨ, ਹੁਣ ਮੈਂ Facebook 'ਤੇ right now I try to
stay away from it. But if I was to log in, you can go back to 2007 and then see कि फलान दिन मैं की post कीता मनु हुन नहीं याद कि मैं क्यों कीता. So the same way, if you have kids, बच्चे हुन थोड़े छोटे, they're gonna get older, and then with today's world, they're gonna be on these social platforms, you know. Yeah. So ਉਹ ਕੱਲ ਨੂੰ ਦੇਖਣਗੇ ਤੇ ਤੁਹਾਨੂੰ ਲੱਗਦਾ ਕਿ ਤੁਸੀਂ ਉਹਨਾਂ ਨੂੰ ਐਕਸਪਲੇਨ ਕਰ ਪਾਓਗੇ ਕਿ ਤੁਸੀਂ ਕਿਉਂ ਉਸ ਪੇਰੈਂਟ ਦੇ ਬਾਰੇ 'ਚ ਇਹ ਲਿਖਿਆ ਸੀ ਜਾਂ ਕਿਉਂ ਲਿਖਿਆ ਸੀ. So ultimately you're going to be hurting your future relations. ਤੇ ਉਹ ਇਨਫੋਰਮੇਸ਼ਨ ਬਸ ਬੱਚਿਆਂ ਤੱਕ ਨਹੀਂ, ਬੱਚਿਆਂ ਦੇ ਅੱਗੋਂ ਫਰੈਂਡਸ, ਉਹਨਾਂ ਦੀ ਅੱਗੋਂ ਫੈਮਲੀਜ਼ ਤੱਕ ਵੀ ਹੈ. So it's just not you. Once ਤੁਸੀਂ ਜੇ ਕੁਛ ਲਿਖ ਦਿੱਤਾ, it's out there, it's out there. ਅੱਛਾ, ਇੱਕ ਇਹ ਵੀ ਹੈ ਸਦਫ ਕਿ ਕਈ ਵਾਰੀ ਕੀ ਹੁੰਦਾ ਕਿ ਘਰ ਦੇ ਵਿੱਚ ਤੁਹਾਡੀ ਸੁਣੀ ਨਹੀਂ ਜਾਂਦੀ, ਐਕਚੁਅਲੀ ਤੁਹਾਡੇ ਨਾਲ ਜ਼ਿਆਦਤੀ ਹੋ ਰਹੀ ਹੈ, ਐਂਡ ਯੂ ਟਰਾਈ ਟੂ ਬ੍ਰਿੰਗ ਯੋਰ ਵੌਇਸ ਅਪ, ਕਿ ਦੱਸਣ ਦੀ ਕੋਸ਼ਿਸ਼ ਕਰਦੇ ਹੋ ਕਿ ਨਹੀਂ ਮੇਰਾ ਥੋਟ ਪ੍ਰੋਸੈਸ ਇਹ ਹੈ, ਤੇ ਤੁਹਾਨੂੰ ਸੁਣਿਆ ਨਹੀਂ ਜਾਂਦਾ ਘਰ ਦੇ ਵਿੱਚ, ਹੈ ਨਾ, ਤੁਹਾਡੇ ਥੋਟਸ ਨੂੰ, ਤੁਹਾਡੀਆਂ ਗੱਲਾਂ ਨੂੰ ਵੈਲਿਊ ਨਹੀਂ ਕੀਤਾ ਜਾਂਦਾ, ਤੇ ਤੁਸੀਂ ਕੀ ਕਰਦੇ ਹੈ, ਉਹ ਪੈਸਿਵ ਐਗਰੈਸ਼ਨ ਅਗੈਨ ਜਿਹੜੀ ਗੱਲ ਕੀਤੀ ਆਪਾਂ ਕਿ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਪਾ ਦੇਣਾ, ਐਂਡ ਸਰਟਨ ਪੀਪਲ ਵੁੱਡ ਸੇ ਕਿ ਮੈਨੂੰ ਇਹ ਤੋਂ ਰਿਲੀਫ ਮਿਲਦੀ ਹੈ, ਔਰ ਤੁਹਾਡੇ ਹੀ ਉਹ ਆਪੋਜ਼ਿਟ ਕੰਮ ਕਰੂਗੀ, ਐਜ਼ ਯੂ ਸੈਡ ਕਿ ਜੇਕਰ ਤੁਸੀਂ ਕੁਛ ਬਹੁਤ ਜ਼ਿਆਦਾ ਇਮੋਸ਼ਨਲ ਹੋ ਕੇ ਪਾਤਾ, ਹੋ ਸਕਦਾ ਹੈ ਕਿ ਅਦਰ ਪਾਰਟੀ ਤੁਹਾਡੇ ਅਗੇਂਸਟ ਯੂਜ਼ ਕਰ ਲਵੇ ਉਹ. ਥੋੜੇ ਖਿਲਾਫ ਯੂਜ਼ ਕਰ ਲੈ, ਪਲੱਸ ਤੁਹਾਨੂੰ ਇਹ ਫਾਲਸ ਸੈਂਸ ਆਫ ਰਿਲੀਫ ਮਿਲਦੀ ਹੈ, ਰਾਈਟ. ਸੋ ਐਸ ਲਾਈਕ ਫੈਮਿਲੀ ਲਾਅ ਨੂੰ ਛੱਡ ਕੇ ਜਸਟ social media in general, it's a false sense of security. True. For you, right? ਤੇ ਜੇ ਤੁਹਾਨੂੰ relief ਮਿਲ ਰਹੀ ਹੈ, it's going to be very temporary relief. ਅੱਜ ਤੁਸੀਂ ਕਹਿੰਦੇ ਹੋ ਕਿ ਹਾਂਜੀ ਫਲਾਂ ਬੰਦੇ ਨੇ, 4 ਬੰਦੇ ਨੇ ਮੇਰੀ ਪੋਸਟ ਲਾਈਕ ਕਰਤੀ, ਕੱਲ ਨੂੰ ਉਹ 4 ਨਹੀਂ ਕਰਨ, then are you really, did you have the same relief? So the real ਜਿਹੜਾ concern ਹੋਣਾ ਚਾਹੀਦਾ ਬੰਦੇ ਦਾ when you're going through that is try to talk to somebody, like, you know, in person, like ਬਹਿ ਕੇ ਤੁਸੀਂ ਕਿਤੇ ਨਾਲ ਗੱਲ ਕਰੋ ਜੇ actually ਤੁਹਾਨੂੰ ਕੋਈ like, you know, it's a two-way, right? Or go for counseling, or go see a therapist, or go do some physical activity that relieves your stress, right? Like do something that is actually going to have a meaningful impact. ਇਹ ਕਿ ਇਹਦੇ ਨਾਲ ਕਿ ਹਾਂਜੀ ਮੈਨੂੰ relief ਮਿਲ ਗਈ ਹੈ, that's not real relief. ਓਕੇ, ਸਾਡੇ ਕੋਲ ਇੱਕ ਲਿਸਨਰ, ਉਹਨਾਂ ਨੇ ਅਨੋਨਿਮਸ ਰਹਿਣਾ ਚਾਹਿਆ, ਉਹਨਾਂ ਨੇ ਗੱਲ ਪੁੱਛੀ ਹੈ, ਕਹਿੰਦੇ ਕਿ ਵੀ ਤੁਸੀਂ ਕਿਸੇ ਆਪਣੇ ਪਾਰਟਨਰ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ ਤੇ ਉਹ ਤੋਂ ਵੱਖ ਹੋ ਜਾਂਦੇ ਹੋ, ਤੇ ਫਿਰ ਇਹ ਵੀ ਪਤਾ ਚੱਲਦਾ ਕਿ 5-6 ਸਾਲਾਂ ਬਾਅਦ ਉਹ ਵਿਆਹ ਕਰਾ ਚੁੱਕੇ ਨੇ ਐਂਡ ਉਹਨਾਂ ਦੇ ਬੱਚੇ ਵੀ ਹੈਗੇ ਆ, ਤਾਂ ਉਹ ਆਪਣੇ ਲਈ ਸੋਚਦੇ ਆ, ਉਹ ਫੀਮੇਲ ਨੇ ਇਹ ਗੱਲ ਕਹੀ ਕਿ ਕੀ ਫਿਰ ਮੈਨੂੰ ਆਪਣਾ ਸੋਸ਼ਲ ਮੀਡੀਆ 'ਤੇ ਜਿੱਦਾਂ ਮੈਰਿਟਲ ਸਟੇਟਸ ਜਿਹੜਾ ਹੈ ਉਹ ਸਿੰਗਲ ਪਾਉਣਾ ਚਾਹੀਦਾ ਹੈ ਜਾਂ ਫਿਰ ਡਿਵੋਰਸਡ ਪਾਉਣਾ ਚਾਹੀਦਾ ਹੈ? ਹਾਂਜੀ, ਤੁਹਾਡੀ ਮਰਜ਼ੀ ਹੈ, it's a choice, right? ਜੋ ਵੀ ਤੁਸੀਂ ਲਿਖਦੇ ਹੋ, it's your choice. So if you, I don't know, the divorce hoya ya nahi hoya, if the other party is able to go get married or have kids, then I would think tusi separated bhi likh sakte ho, right? And single bhi likh sakte ho. It's up to you. Divorce, that's a legal term. So je tusi divorce the process through gayo and you're comfortable saying that, then you say that. Like, I think what we forget at the end of the day is that ਜੋ ਕੁਛ ਵੀ ਅਸੀਂ ਲਿਖ ਰਹੇ ਹਾਂ ਜਾਂ ਪਾ ਰਹੇ ਹਾਂ, it's our choice. Like we don't need to, ਅਗਰ ਤੁਸੀਂ ਕਿਸੇ ਕੈਟੇਗਰੀ 'ਚ ਫਿਟ ਨਹੀਂ ਹੁੰਦੇ, you don't have to say ਕਿ ਹਾਂਜੀ ਮੈਂ ਇਸ ਮੋਲਡ 'ਚ ਫਿਟ ਨਹੀਂ ਹੋ ਰਹੀ ਜਾਂ ਹੋ ਰਿਹਾ, that I have to select it. So I would need to know more to say ਕਿ ਹਾਂਜੀ ਤੁਹਾਡਾ ਲੀਗਲ ਸਟੇਟਸ ਕੀ ਹੈ. ਓਕੇ, ਸਾਡੇ ਲਿਸਨਰ ਨੇ, ਉਹਨਾਂ ਨੇ ਟੈਕਸਟ ਮੈਸੇਜ ਭੇਜਿਆ ਕਿ ਜੇ ਹਾਊਸ ਸਾਰਾ ਪੇਡ ਆਫ ਹੈ, ਕਿ ਇਜ਼ ਦੀ ਅਦਰ ਪਰਸਨ ਆਟੋਮੈਟਿਕਲੀ ਐਂਟਾਈਟਲ ਫॉर 50%, ਈਵਨ ਕਿ ਉਹਨਾਂ ਦਾ ਟਾਈਟਲ ਦੇ ਵਿੱਚ ਨਾਮ ਨਹੀਂ ਵੀ ਸੀਗਾ ਜਦੋਂ ਕਿ ਉਹਨਾਂ ਨੇ ਵੱਖ ਹੋਣਾ ਆ? I'm assuming ਕਿ ਸ਼ਾਦੀ ਹੋਈ ਹੋਈ ਹੈ. ਹਾਂਜੀ, right? So the law is, it doesn't matter ਕਿ ਤੁਹਾਡਾ property ਤੇ ਨਾਂ ਹੈਗਾ ਜਾਂ ਨਹੀਂ. It's covered under the Matrimonial Property Act. Entitlement ਦੋਵਾਂ spouses ਦੀ ਇੱਕੋ ਹੀ ਹੁੰਦੀ ਹੈ. Doesn't matter ਕਿ ਨਾਂ ਕਿਹਦਾ ਜਾਂ mortgage ਕਿਹਦੇ ਨਾਂ ਤੇ ਆ. ਤੇ ਇੱਕ ਗੱਲ ਹੋਰ ਅਸੀਂ ਕਰੀਏ ਕਿ ਜੇਕਰ ਕੇਸ ਚੱਲਦਾ ਹੋਵੇ ਤੇ ਉਸ ਦੌਰਾਨ ਜਿਹੜੀ ਹੈ ਪਬਲਿਕਲੀ ਇਨਫੋਰਮੇਸ਼ਨ ਤੁਸੀਂ ਕੋਈ ਅਜਿਹੀ ਕੇਸ ਦੇ ਨਾਲ ਰਿਲੇਟਡ ਸ਼ੇਅਰ ਕਰਦੇ ਹੋ, ਚਾਹੇ ਸੋਸ਼ਲ ਮੀਡੀਆ 'ਤੇ ਜਾਂ ਫਿਰ ਤੁਸੀਂ ਆਪਣੀ ਸਟੋਰੀ ਜਿਹੜੀ ਆ ਉਹ ਔਨ ਅਦਰ ਮੀਡੀਆ ਪਲੇਟਫਾਰਮਸ ਸ਼ੇਅਰ ਕਰਦੇ ਹੋ ਕਿ ਉਹ ਆਈ ਵਾਜ਼ ਟਰਾਈਂਗ ਟੂ ਮੇਕ ਪੀਪਲ ਅਵੇਅਰ, ਤਾਂ ਫਿਰ ਕੀ ਕੋਈ ਉੱਤੇ ਵੀ ਐਕਸ਼ਨ ਲਿਆ ਜਾ ਸਕਦਾ ਹੁੰਦਾ? So depend ਕਰਦਾ, right? ਜੇ ਤੇ relevant ਹੈ, so if we go back to parenting, ਜੇ relevant ਹੈ to the issue of parenting. So for example, ਤੁਸੀਂ ਜੇ ਤੁਹਾਡਾ court, ਮੈਂ examples ਦੇ ਰਹੀ ਹਾਂ ਕਿ ਤੁਸੀਂ ਕਹਿੰਦੇ ਹੋ ਕਿ ਇੱਕ parent ਜਿਹੜਾ ਉਹ unfit ਹੈ, they're unable to look after this child, ਤੇ ਉਸ ਬਾਰੇ 'ਚ ਜੇ ਦੂਸਰਾ parties ਕੋਈ ਲਿਖਦੇ ਆ about, or post some things about drinking and then about drugs, or I don't know, doing things with the child that are not safe, right? Or exposing the children to harm, right? Or to some risk. ਉਸ
ਬਾਰੇ 'ਚ ਜੇ ਕੁਛ ਦੂਸਰੀ like party ਪਾਉਂਦੀ ਹੈ then that we can use ਪਰ ਜੋ ਉਂਝ vent ਕਰ ਰਿਹਾ ਹੈ right and even if they're just venting if they're saying negative things ਜੋ social media ਦੇ negative things ਕਹਿ ਰਹੇ ਆ then they're most likely saying that in the presence of the child right ਸੋ ਕੋਰਟ ਜਦੋਂ ਡਿਸਾਈਡ ਕਰਦੇ ਆ ਬੱਚੇ ਦਾ ਪੇਰੈਂਟਿੰਗ ਉਹ ਦੇਖਦੇ ਆ ਕਿ ਬੱਚੇ ਦੇ ਬੈਸਟ ਇੰਟਰਸਟ ਕੀ ਆ ਸੋ ਇਜ਼ ਇਟ ਇਨ ਦ ਚਾਈਲਡਸ ਬੈਸਟ ਇੰਟਰਸਟ ਕਿ ਜਿਹੜਾ ਪੇਰੈਂਟ ਹੈ ਦੂਸਰੇ ਪੇਰੈਂਟ ਨੂੰ ਬਿਲਟਲ ਕਰਦਾ ਜਾਏ all the time so it depends context ਕੀ ਹੈ the issue ਕੀ ਹੈ so if these are the issues then yes you can use that information but to say ਕਿ ਕੁਛ ਵੀ ਉਹਨੇ ਮਾੜਾ ਜਿਹਾ ਸਾਹ ਹੀ ਲਿਆ ਤੇ ਮੈਂ ਯੂਜ਼ ਕਰ ਲਾ ਬੰਦੇ ਦੇ ਖਿਲਾਫ no you can't ਓਕੇ ਸਾਡੇ ਨਾਲ ਇਸ ਵੇਲੇ ਲਿਸਨਰ ਸ਼ਾਮਿਲ ਹੋ ਰਹੇ ਨੇ ਓਵਰ ਦ ਫੋਨ ਲਾਈਨ ਅਸੀਂ ਉਹਨਾਂ ਦੀ ਗੱਲ ਸੁਣਦੇ ਹਾਂ ਹੈਲੋ ਲਾਈਨ 1 ਹੈਲੋ ਜੀ ਹਾਈ ਮੇਰਾ ਇੱਕ ਕੁਐਸਚਨ ਹੈ ਕਿ ਜਿਵੇਂ ਅੱਜ ਦੇ ਟੌਪਿਕ 'ਤੇ ਗੱਲ ਹੋ ਰਹੀ ਹੈ ਕਿ ਇਮੋਸ਼ਨਲ ਅਬਿਊਜ਼ ਲਾਈਕ ਫਿਜ਼ੀਕਲ ਅਬਿਊਜ਼ ਤਾਂ ਆਪਾਂ ਬਹੁਤ ਸੁਣਿਆ ਰਾਈਟ ਇਮੋਸ਼ਨਲ ਅਬਿਊਜ਼ ਕੰਸੀਡਰ ਕੀਤਾ ਜਾਂਦਾ ਆ ਡਿਵੋਰਸ ਦੇ ਲਈ ਇਮੋਸ਼ਨਲ ਅਬਿਊਜ਼ ਡਿਵੋਰਸ ਦੇ ਲਈ ਕੰਸੀਡਰ ਕੀਤਾ ਜਾਂਦਾ ਕੈਨ ਇਟ ਬੀ ਦ ਬੇਸਿਸ ਸੋ ਜਿਹੜੀ ਡਿਵੋਰਸ ਐਕਟ ਦੇ ਅੰਦਰ ਗਰਾਊਂਡਸ ਆ ਉਹਦੇ ਵਿੱਚ ਕਰੂਐਲਟੀ ਇੱਕ ਗਰਾਊਂਡ ਹੈ ਬਟ ਉਹ ਜਿਹੜਾ ਬਾਰ ਹੈ ਕਾਫੀ ਹਾਈ ਹੈ ਸੋ ਇਨ ਆਰਡਰ ਟੂ ਪ੍ਰੂਵ ਕਿ ਕਰੂਐਲਟੀ ਦੀ ਵਜ੍ਹਾ ਤੋਂ ਤੁਸੀਂ ਡਿਵੋਰਸ ਲੈ ਰਹੇ ਹੋ ਉਹ ਕਾਫੀ ਹਾਈ ਬਾਰ ਹੈ ਸੋ ਜਨਰਲੀ ਸਾਡੀ ਸਲਾਹ ਇਹੀ ਹੁੰਦੀ ਹੈ ਕਿ ਤੁਸੀਂ ਜਿਹੜੀ ਗਰਾਊਂਡ ਹੈ 1 year ਸੈਪਰੇਸ਼ਨ ਹੈ ਉਹਦੇ ਅੰਡਰ ਜਾਓ ਬਿਕਾਜ਼ ਕਰੂਐਲਟੀ ਇਜ਼ ਜੇ ਤੁਹਾਡੇ ਫੋਰ ਐਗਜ਼ਾਮਪਲ ਕ੍ਰਿਮੀਨਲ ਚਾਰਜਸ ਹੈ ਉਹ ਵੀ ਕਈ ਵਾਰ ਇਨਫ ਨਹੀਂ ਹੁੰਦੇ ਸੋ ਇਮੋਸ਼ਨਲ ਅਬਿਊਜ਼ ਜਿਹੜਾ ਹੁੰਦਾ ਹੈ ਉਹਦੇ ਲਈ ਤੁਸੀਂ ਜੇ ਤੁਹਾਨੂੰ ਪ੍ਰੋਟੈਕਸ਼ਨ ਚਾਹੀਦਾ ਤੁਸੀਂ emergency protection order la sakte ho for no contact to restrict or stop that abuse but under the Divorce Act as a ground it's a very high bar ਸੋ ਮੂਵਿੰਗ ਔਨ ਇਹ ਵੀ ਦੱਸੀਏ ਕਿ ਕੁਝ ਕਹਿੰਦੇ ਆ ਅਸੀਂ ਤਾਂ ਆਪਣੇ ਅਕਾਊਂਟ ਲਈ ਪ੍ਰਾਈਵੇਸੀ ਸੈਟਿੰਗਸ ਲਾਈਆਂ ਹੋਈਆਂ ਅਸੀਂ ਜੋ ਪੋਸਟ ਕਰਦੇ ਹਾਂ ਦੂਸਰਿਆਂ ਨੂੰ ਪਤਾ ਨਹੀਂ ਚੱਲਦਾ ਸੋ ਇਹ ਟਰੂ ਵੀ ਹੋ ਸਕਦਾ ਹੈ ਬਟ ਡਿਪੈਂਡ ਕਰਦਾ ਤੁਹਾਡੀ ਪ੍ਰਾਈਵੇਟ ਸੈਟਿੰਗਸ ਕੀ ਹੈ ਤੁਸੀਂ ਕਿਹੜੇ ਪਲੇਟਫਾਰਮ 'ਤੇ ਹੋ ਐਂਡ ਦੈਨ ਬਾਕੀ ਜੇ ਤੁਸੀਂ ਫੋਰ ਐਗਜ਼ਾਮਪਲ ਤੁਸੀਂ ਜੇ ਆਪਣੇ ਐਕਸ ਨੂੰ ਜਾਂ ਜੇ ਫਰੈਂਡ ਨਾਲ ਤੁਸੀਂ ਗੱਲ ਨਹੀਂ ਕਰਨਾ ਚਾਹੁੰਦੇ ਉਹਨਾਂ ਨੂੰ ਤੁਸੀਂ ਬਲੌਕ ਕਰਤਾ ਦੈਟ ਡਜ਼ਨਟ ਮੀਨ ਕਿ ਉਹ ਕੋਈ ਨਵੀਂ ਪ੍ਰੋਫਾਈਲ ਜਾਂ ਫੇਕ ਪ੍ਰੋਫਾਈਲ ਕਰਕੇ ਤੁਹਾਨੂੰ ਫੋਲੋ ਨਹੀਂ ਕਰ ਸਕਦੇ ਸੋ ਯੂ ਵੋਂਟ ਨੋ ਐਂਡ ਤੁਸੀਂ ਉਹ ਇਨਫੋਰਮੇਸ਼ਨ ਅਗੈਨ ਵੋਲੰਟਰੀਲੀ ਸਾਰੀ ਦੁਨੀਆ ਲਈ ਬ੍ਰੌਡਕਾਸਟ ਕਰ ਰਹੇ ਹੋ ਰਾਈਟ ਸੋ ਜਨਰਲ ਰეკਮੈਂਡੇਸ਼ਨ ਵੁੱਡ ਬੀ ਕਿ ਜੇ ਤੁਹਾਡਾ ਕੋਰਟ 'ਚ ਕੋਈ ਇਸ਼ੂ ਚੱਲ ਰਿਹਾ ਜੇ ਪੇਰੈਂਟਿੰਗ ਦਾ ਇਸ਼ੂ ਹੈ ਸਪੋਰਟ ਦਾ ਇਸ਼ੂ ਹੈ ਤੁਹਾਡੇ ਫਾਈਨੈਂਸਿਸ ਹਜੇ ਤੱਕ finalized nahi hoye just delete it altogether koi zaruri nahi that you need social media right that's salah main thonu add devangi dusri salah add devangi ki je tusi is process the through ja rahe ho don't post anything about any of your personal life right so the other thing is also je tusi and I'll talk about it in a criminal ਲਾਈਕ ਮੈਂ ਕ੍ਰਿਮੀਨਲ ਲਾਅ ਦਾ ਵੀ ਕੰਮ ਕਰਨੀ ਆ ਅਸੀਂ ਅਕਸਰ ਦੇਖਣਾ ਹੈ ਕਿ ਹਰਾਸਮੈਂਟ ਦੇ ਚਾਰਜਸ ਲੋਕਾਂ ਦੇ ਲੱਗਦੇ ਆ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਸਕਰੀਨ ਦੇ ਪਿੱਛੇ ਬਹਿ ਕੇ ਕੁਛ ਵੀ ਕਹਿ ਸਕਦੇ ਆ ਕਿਸੇ ਨੂੰ ਰਾਈਟ ਸੋ ਇਫ ਦੈਟ ਹੈਪਨਸ ਰਿਪੀਟਡਲੀ we tell our clients ਕਿ ਤੁਸੀਂ ਉਹਦੀ screenshot ਲੈ ਲਓ save it over time ਜੇ ਇੱਕ ਵਾਰ ਹੋਇਆ 2 ਵਾਰ ਹੋਇਆ 3 ਵਾਰ ਹੋਇਆ and then whenever you're comfortable you go to the police ਤੇ ਉਹਨਾਂ ਨੂੰ ਤੁਸੀਂ ਉਹ ਫਿਰ ਇਨਵੈਸਟੀਗੇਟ ਕਰਦੇ ਆ ਰਾਈਟ so you can be criminally charged for harassing somebody so ਕਈ ਲੋਕਾਂ ਨੂੰ ਲੱਗਦਾ ਹੈ ਕਿ ਉਹ ਕੁਛ ਵੀ ਕਿਸੇ ਨੂੰ ਕਹਿ ਸਕਦੇ ਆ ਐਂਡ ਸੋਸ਼ਲ ਮੀਡੀਆ ਦੇ ਤਾਂ ਦੈਟਸ ਓਕੇ ਰਾਈਟ ਸੋ ਇਫ ਯੂ ਇਨ ਦ ਸੇਮ ਜੁਰਿਸਡਿਕਸ਼ਨ ਫੋਰ ਐਗਜ਼ਾਮਪਲ ਕੈਲਗਰੀ ਦੀ ਅਸੀਂ ਗੱਲ ਕਰਨੇ ਆ ਤੁਹਾਨੂੰ ਕੋਈ ਤੰਗ ਕਰ ਰਿਹਾ ਤੁਹਾਨੂੰ ਉਹਨੂੰ ਪਤਾ ਹੈ ਨਾਂ ਦਾ ਪਤਾ ਰਾਈਟ ਤੁਸੀਂ ਪੁਲਿਸ ਅਥਾਰਟੀਜ਼ ਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ ਐਮਰਜੈਂਸੀ ਪ੍ਰੋਟੈਕਸ਼ਨ ਆਰਡਰ ਲੈ ਸਕਦੇ ਹੋ ਐਂਡ ਇਟ ਕੈਨ ਕਨਸਟੀਟਿਊਟ ਅ ਕ੍ਰਿਮੀਨਲ ਅਫੈਂਸ ਡਾਊਨ ਦ ਰੋਡ ਸੋ ਯੂ ਸ਼ੁੱਡ ਰੀਅਲੀ ਬੀ ਕੇਅਰਫੁਲ ਅਤੇ ਮੈਂ ਸਲਾਹ ਲੋਕਾਂ ਨੂੰ ਇਹੀ ਦਵਾਂਗੀ ਕਿ ਤੁਸੀਂ ਕਿਸੇ ਟਾਈਮ ਵੀ ਫਰਸਟ੍ਰੇਟਡ ਹੋ ਕਿਸੇ ਤੇ ਵੀ ਹੋ ਡੋਂਟ ਪੁੱਟ ਇਟ ਇਨ ਰਾਈਟਿੰਗ ਐਂਡ ਦੈਨ ਗਿਵ ਦੀ ਅਦਰ ਪਾਰਟੀ ਐਨ ਓਪਰਚੁਨਿਟੀ ਟੂ ਯੂਜ਼ ਦੈਟ ਅਗੇਂਸਟ ਯੂ ਤੁਸੀਂ ਲਿਖ ਲਓ ਰਾਈਟ ਇਟ ਇਨ ਅ ਡਾਇਰੀ ਰਾਈਟ ਇਟ ਸਮਵੇਅਰ ਲੈਟ ਇਟ ਆਊਟ ਲਾਈਕ ਇਫ ਦੈਟਸ ਯੂਰ ਕੋਪਿੰਗ ਮੈਥਡ ਜਰਨਲਿੰਗ ਕਰ ਲਓ Yeah, do that. Go do something else. Whatever you need to vent or get it out, like if that's what you need to do. Figure out what your coping strategy is and then do that. Tusi apni parents na gal kar lo, tusi apne friend na gal kar lo. Like do something like that, but oda tusi record na banao kise lai, wo jehda thwade lai ਕੱਲ੍ਹ ਨੂੰ ਨੁਕਸਾਨਦੇਹ ਹੋਵੇ ਰਾਈਟ ਅੱਛਾ ਇੱਕ ਟਰਮ ਅਸੀਂ ਯੂਜ਼ ਕਰਦੇ ਹਾਂ ਸਟਾਕਿੰਗ ਮੈਂ ਕਹਿੰਦੀ ਹੁੰਦੀ ਇੰਟੀਮੇਟ ਪਾਰਟਨਰ ਰਿਲੇਸ਼ਨਸ਼ਿਪ ਜਿਹੜਾ ਆ ਸਿਰਫ ਵਿਆਹ ਟਾਈਟਲ ਮਿਲ ਗਿਆ ਇਹ ਨਹੀਂ ਬਲਕਿ ਦ ਟੀਨੇਜਰਸ ਆਲਸੋ ਗੈਟ ਇਨਵੋਲਵ ਵਿਦ ਈਚ ਅਦਰ ਉਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੁੰਦੇ ਆ ਹੈ ਨਾ ਜਾਂ ਯੰਗ ਐਡਲਟਸ ਦੀ ਅਸੀਂ ਗੱਲ ਕਰ ਲਈਏ ਉਹ ਮੈਰਿਡ ਨਹੀਂ ਆ ਪਰ ਉਹ ਕਹਿੰਦੇ ਕਿ ਅਸੀਂ ਇੱਕ ਦੂਜੇ ਨੂੰ ਡੇਟ ਕਰਦੇ ਹਾਂ ਪਰ ਜੇ ਜਿੱਥੇ ਨਹੀਂ ਬਣੀ ਉਹ ਐਕਸ ਹੋ ਗਏ ਇੱਕ ਦੂਜੇ ਦੇ ਤਾਂ ਕਹਿੰਦੇ ਮੇਰਾ ਐਕਸ ਮੈਨੂੰ ਸਟਾਕ ਕਰਦਾ ਪਿਆ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੋਊਗਾ ਜਦੋਂ ਸੋਸ਼ਲ ਮੀਡੀਆ 'ਤੇ ਵੀ ਸਟਾਕਿੰਗ ਹੁੰਦੀ ਹੈ Yeah, and social media stalking is the easiest stalking.
ਰਾਈਟ ਕਿਉਂਕਿ ਤੁਸੀਂ ਬਸ ਨਾ ਕਿਸੇ ਦਾ ਲਿਖਣਾ ਤੇ ਸਰਚ ਕਰਨਾ ਹੈ ਤੁਸੀਂ ਕਿੱਥੇ ਵੀ ਬਹਿ ਕੇ ਕਿਸੇ ਟਾਈਮ ਵੀ ਸਰਚ ਕਰ ਸਕਦੇ ਹੋ ਪਰ ਸਟਾਕਿੰਗ ਇਨ ਦ ਰੀਅਲ ਸੈਂਸ ਜੇ ਤੁਸੀਂ ਕਿਸੇ ਦਾ ਫੋਲੋ ਕਰ ਰਹੇ ਹੋ ਅਸੀਂ ਇਨ ਦ ਲਿਟਰਲ ਸੈਂਸ ਤੁਸੀਂ ਜੇ ਪੁਲਿਸ ਨੂੰ ਕਾਲ ਕਰਦੇ ਹੋ ਕਿ ਇਹ ਬੰਦਾ ਮੈਨੂੰ ਫੋਲੋ ਕਰ ਰਿਹਾ ਜਾਂ ਮੈਨੂੰ ਮੈਂ ਇੱਥੇ ਵੀ ਵੇਖਿਆ you'll get charged. It's not as easy on social media, but that is still stalking, right? It's a form of control. ਕਿ ਤੁਸੀਂ ਜਾਣਨਾ ਚਾਹ ਰਹੇ ਹੋ ਕਿ now this person is doing what, where they are, who are they hanging out with. So it goes back to, again, caller ਨੇ question ਪੁੱਛਿਆ ਸੀ that is it, that's emotional abuse, right? ਤੁਸੀਂ control ਕਰ ਰਹੇ ਹੋ ਕਿਸੇ ਬੰਦੇ ਦੇ movement, right? So again, I would say ਕਿ ਤੁਸੀਂ if you have broken up with somebody, delete them, block them, and again, don't use social media to vent out whatever you need to vent out. But the problem with social media is that ਅਸੀਂ ਫਿਰ ਦਿਖਾਉਂਦੇ ਹਾਂ ਕਿ ਨਹੀਂ life is good, right? So it's hard not to do it, but I would say just don't do it at all. Don't engage in it. It's not going to be beneficial for you. ਜੀ ਸੋਸ਼ਲ ਮੀਡੀਆ ਤੇ ਤਰ੍ਹਾਂ ਦੇ ਪਲੇਟਫਾਰਮਸ ਹੈਗੇ ਆ ਹੁਣ ਕੋਈ ਡੇਟਿੰਗ ਸਾਈਟਸ ਵੀ ਹੈਗੀਆਂ ਜਿੱਥੇ ਤੁਸੀਂ ਆਪਣਾ ਪ੍ਰੋਫਾਈਲ ਕ੍ਰੀਏਟ ਕਰ ਲੈਂਦੇ ਹੋ ਮੈਟਰੀਮੋਨੀਅਲ ਸਾਈਟਸ ਹੁੰਦੀਆਂ ਜਦੋਂ ਤੁਸੀਂ ਵੱਖ ਹੋ ਗਏ ਇੱਕ ਦੂਸਰੇ ਤੋਂ ਔਰ ਤੁਹਾਡਾ ਬ੍ਰੇਕਅਪ ਹੋ ਗਿਆ ਤੁਸੀਂ ਦ ਵਨ ਪਰਸਨ ਜਿਹੜੀ ਉਹਦੇ 'ਚ ਪਾਰਟੀ ਉਹ ਕਹਿੰਦੇ ਕਿ ਓਕੇ ਮੈਂ ਡੇਟਿੰਗ ਸਾਈਟ 'ਤੇ ਆਪਣਾ ਪ੍ਰੋਫਾਈਲ ਬਣਾਵਾਂ ਲੁਕਿੰਗ ਫॉर ਸਮਬਡੀ ਪਰ ਉਹ ਕਹਿੰਦੇ ਹਾਲੇ ਸੈਪਰੇਸ਼ਨ ਡਿਵੋਰਸ ਤਾਂ ਪੂਰਾ ਹੋਇਆ ਹੀ ਨਹੀਂ ਤਾਂ ਦੂਸਰੀ ਧਿਰ ਨੂੰ ਜਦੋਂ ਇਹ ਪਤਾ ਚੱਲਦਾ ਹੈ ਤਾਂ ਉਹ ਕਹਿੰਦੇ ਕਿ ਆਹ ਤਾਂ ਕੰਮ ਠੀਕ ਨਹੀਂ ਆਹ ਦੇਖੋ ਜੀ ਉਹਨੇ ਤਾਂ ਵਿਆਹ ਲਈ ਲੱਭਣੀ ਵੀ ਸ਼ੁਰੂ ਕਰਤੀ ਤਾਂ ਉਹਨੂੰ ਕੰਸੀਡਰ ਕਰਦੀ ਹੈ ਕੋਰਟ Not really, no. Kyunki Canada, again, it's no fault basis for divorce, right? So a default, like ਤੁਸੀਂ decide ਵੀ ਕੀਤਾ ਕਿ ਹਾਂਜੀ ਆਪਾਂ separate ਹੋ ਰਹੇ ਹਾਂ, courts consider you as an adult, and we're coming with the perspective that these are like Western society that we're living in. The Divorce Act is under that same ideals, so ਉਹਦਾ ਕੋਈ legal impact ਨਹੀਂ ਹੁੰਦਾ. Impact that I can think of is again ਜੇ ਤੁਹਾਡਾ ਬੱਚੇ ਆ right, ਉਹਨਾਂ ਦਾ impact ਕੀ ਹੋਣਾ. So from that perspective, example ਅਸੀਂ break 'ਚ ਗੱਲ ਕਰ ਰਹੇ ਸੀ ਜੇ for example ਤੁਹਾਡੇ ਬੱਚੇ ਆ ਉਹਨਾਂ ਨੂੰ ਤੁਸੀਂ ਨਵਾਂ partner introduce ਕਰ ਰਹੇ ਹੋ ਤੇ ਅਕਸਰ ਅਸੀਂ ਇਹ ਵੀ ਵੇਖਦੇ ਹਾਂ ਕਿ courts 2-3 ਮਹੀਨੇ ਬਾਅਦ ਪਾਰਟਨਰ ਬਦਲਿਆ ਹੁੰਦਾ ਸੋ ਜੇ ਬੱਚਿਆਂ ਨੂੰ ਤੁਸੀਂ ਇੰਟਰੋਡਿਊਸ ਇੰਝ ਕਰ ਰਹੇ ਹੋ ਉਹਨਾਂ ਦੀ ਲਾਈਫ ਵਿੱਚ ਇੱਕ ਨਵਾਂ ਬੰਦੇ ਜਾਂ ਕਿਸੇ ਐਡਲਟ ਫਿਗਰ ਨੂੰ ਇੰਟਰੋਡਿਊਸ ਕਰ ਰਹੇ ਹੋ ਉਹਨਾਂ ਦੇ ਕੀ ਇੰਪੈਕਟ ਹੋ ਸਕਦਾ that the court can consider ਕਿ ਬੱਚਿਆਂ ਦੇ ਬੈਸਟ ਇੰਟਰਸਟ ਕੀ ਆ in that sense, but otherwise ਇਹੋ ਜਿਹਾ ਤੁਹਾਡਾ ਕੋਈ ਲੀਗਲ ਇੰਪੈਕਟ ਨਹੀਂ ਹੋਣਾ. ਸਾਡੇ ਤੇ ਅਕਸਰ ਅਸੀਂ ਮੈਂ ਆਪਣੀ ਕਮਿਊਨਿਟੀ ਵਿੱਚ ਵੇਖਿਆ ਉਹ ਤੇ ਪੇਰੈਂਟਸ 10 ਹੱਥ ਅੱਗੇ ਹੁੰਦੇ ਆ ਅਸੀਂ ਪ੍ਰੋਫੈਸ਼ਨਲ ਪਲੇਟਫਾਰਮਸ ਦੀ ਵੀ ਗੱਲ ਕੀਤੀ ਸੀ ਜਿਵੇਂ ਲਿੰਕਡਇਨ ਹੋਇਆ ਹੈ ਨਾ ਉੱਥੇ ਵੀ ਤੁਹਾਡੀ ਪ੍ਰੈਜ਼ੈਂਸ ਹੁੰਦੀ ਹੈ ਅਤੇ ਕੀ ਇੱਦਾਂ ਦੀਆਂ ਚੀਜ਼ਾਂ ਜਾਂ ਪ੍ਰਾਈਵੇਟ ਗਰੁੱਪਸ ਦੇ ਵਿੱਚ ਤੁਸੀਂ ਹੋ ਕੋਈ ਇੱਕ ਜਣੇ ਨੂੰ ਦੂਸਰਾ ਜਣਾ ਜਾਣਦਾ ਅਤੇ ਗੱਲ ਤੁਹਾਡੀ ਸ਼ੇਅਰ ਕੀਤੀ ਜਾਂਦੀ ਕਿ ਤੇਰੇ ਬਾਰੇ ਉਹਨੇ ਆਹ ਲਿਖਿਆ ਸੀਗਾ ਅਤੇ ਫਿਰ ਕੀ ਉਹ ਤੁਹਾਡੇ ਪ੍ਰੋਫੈਸ਼ਨਲੀ ਵੀ ਇਫੈਕਟ ਕਰ ਸਕਦੀਆਂ ਚੀਜ਼ਾਂ It can. So that's the power of social media, right? ਅਸੀਂ ਭੁੱਲ ਜਾਂਦੇ ਹਾਂ ਕਿ everything's connected. So often ਜਿੱਥੇ ਤੁਹਾਡੀ social media presence ਹੈ for social activities ਉੱਥੇ ਤੁਹਾਡੀ professional profiles ਵੀ ਹੈ. So for example LinkedIn ਮੇਰੇ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ through my work any ਵਾਰ at least I'd say 3-4 ਵਾਰ ਇਹੋ ਜਿਹੇ ਕਲਾਇੰਟਸ ਆਏ ਆ ਜਿਨ੍ਹਾਂ ਨੂੰ ਜਿਹੜੀ ਗੱਲ ਸ਼ੁਰੂ ਹੋਈ ਫੇਸਬੁੱਕ 'ਤੇ ਰਾਈਟ ਜਾਂ ਸੋਸ਼ਲ ਮੀਡੀਆ 'ਤੇ ਸ਼ੁਰੂ ਹੋਈ ਉਹਨਾਂ ਦੇ ਆਪਸ ਦੀ ਗੱਲ ਸੀ ਜਨਰਲੀ ਇਟਸ ਅ ਕਪਲ ਅਤੇ ਉਹ ਫਿਰ ਯੂਜ਼ ਜਿਹੜੀ ਦੂਸਰੀ ਪਾਰਟੀ ਹੁੰਦੀ ਹੈ ਜਿਹੜੀ ਗੁੱਸੇ ਹੁੰਦੀ ਹੈ ਦੂਸਰੀ ਪਾਰਟੀ 'ਤੇ ਉਹ ਅਕਸਰ ਫਿਰ ਲਿੰਕਡਇਨ ਤੋਂ ਇਨਫੋਰਮੇਸ਼ਨ ਲੈ ਕੇ ਕਿ ਇਹ ਬੰਦਾ ਕਿੱਥੇ ਕੰਮ ਕਰ ਰਿਹਾ ਹੈ ਜਾਂ ਇਹ ਕਿੱਥੇ ਕੰਮ ਕਰ ਰਹੀ ਹੈ ਉਹਨਾਂ ਦੀ ਇਨਫੋਰਮੇਸ਼ਨ ਲੈ ਕੇ ਉਹਨਾਂ ਦੀ ਕੰਪਨੀ ਨੂੰ ਜਾਂ ਫਿਗਰ ਆਊਟ ਕਰਕੇ ਕਿ ਹਾਂਜੀ ਇਸ ਬੰਦੇ ਦੇ ਸੁਪਰਵਾਈਜ਼ਰ ਕੌਣ ਹੈ ਜਾਂ things like that ਉਹ ਯੂਜ਼ ਕਰਕੇ ਤੇ ਫਿਰ ਉਹਨਾਂ ਦੀ ਕੰਪਨੀ ਨੂੰ ਰਿਪੋਰਟ ਦਿੰਦੇ ਆ. ਸੋ ਕੈਨ ਯੂ ਇਮੈਜਿਨ ਹਾਊ ਐਮਬੈਰਸਿੰਗ ਇਟ ਮਸਟ ਬੀ ਜਿਹੜੀ ਗੱਲ ਤੁਸੀਂ ਪ੍ਰਾਈਵੇਟ ਵਿੱਚ ਸੋਸ਼ਲ ਮੀਡੀਆ ਵਿੱਚ ਫਨ ਲਈ ਕਿਧਰੇ ਲਿਖੀ ਹੈ ਉਹ ਤੁਹਾਡੇ ਖਿਲਾਫ ਜਾਂ ਉਹਦੀ screenshot is so easy to take ਉਹ ਲੈ ਕੇ ਤੁਹਾਡੇ ਲਈ ਹੁਣ ਉਹ ਯੂਜ਼ ਕਰ ਰਿਹਾ ਤੁਹਾਡੇ ਬੌਸ ਕੋਲ ਚਲੀ ਜਾਵੇ ਭੇਜੀ ਜਾਵੇ ਸੋ ਉਹਦੇ ਲਈ ਫਿਰ ਅਸੀਂ ਲੈਟਰਸ ਭੇਜਨੇ ਆ ਲਾਈਕ ਸੀਜ਼ ਐਂਡ ਡਿਸਿਸ ਲੈਟਰ ਕਿ ਤੁਸੀਂ ਇੰਝ ਨਹੀਂ ਕਰ ਸਕਦੇ ਅਸੀਂ ਤੁਹਾਨੂੰ ਡੈਫੇਮੇਸ਼ਨ ਦਾ ਸੂਟ ਪਾ ਸਕਦੇ ਹਾਂ ਰਾਈਟ ਅਸੀਂ ਤੁਹਾਨੂੰ ਸੂ ਕਰ ਸਕਦੇ ਹਾਂ ਕੋਰਟ ਵਿੱਚ ਪਰ ਇੱਥੇ ਤੱਕ ਨੌਬਤ ਆਉਣੀ ਨਹੀਂ ਚਾਹੀਦੀ ਵਾਈ ਡੂ ਯੂ ਹੈਵ ਟੂ ਗੋ ਹਾਇਰ ਅ ਲਾਇਰ come to us if you need to hire us like we'll do our job but ਤੁਹਾਡੀ ਜਿਹੜੀ private ਗੱਲਾਂ ਨੇ ਤੱਕ ਨਹੀਂ ਜਾਣੀਆਂ ਚਾਹੀਦੀਆਂ ਕਿ you need to go discuss this with a lawyer and hire a lawyer to protect your professional
image. Right. So we need to find out, Sadaf ji, ki kehna chahoge jande jande? I just want to say that social media, and I'm a big culprit, right? I love Instagram, so I love Facebook. So it's social media is a good tool if you can use it in a positive sense. It's great to stay in touch with people that are, for example, not in Canada, jo Pakistan cha, India cha. So it's a great way to communicate or stay in touch, share pictures, but it's also a very negative part of our life that we're getting so accustomed to. Yeah. So we should really be careful, and we always have a choice. ਸਾਨੂੰ ਕੋਈ ਫੋਰਸ ਨਹੀਂ ਕਰ ਰਿਹਾ ਕਿ ਤੁਸੀਂ ਇਹ ਫਲਾਂ ਚੀਜ਼ ਲਿਖ ਕੇ ਪੋਸਟ ਕਰਨੀ ਹੈ ਜਾਂ ਅੱਜ ਕਰਨੀ ਹੈ ਕੱਲ ਕਰਨੀ ਹੈ ਤੇ ਪਰਸੋਂ ਵੀ ਕਰਨੀ ਹੈ. You can always log off, stay off. And then sometimes I would encourage maybe take a weekend off and see and try to reflect कि ਜਿਹੜਾ time ਤੁਸੀਂ social media ਤੇ spend ਕਰ ਰਹੇ ਸੀ ਉਹ ਤੁਸੀਂ ਕਿੱਥੇ ਕੀਤਾ. And then a lot of phone settings ਤੁਹਾਨੂੰ ਦੱਸਦੇ ਆ, at least my phone tells me productivity after the week ਕਿ ਤੁਸੀਂ ਇੰਨਾ time ਅੱਜ ਇਹਦੇ ਤੇ ਸਪੈਂਡ ਕੀਤਾ ਸੀ, ਇੰਨਾ ਇਹਦੇ ਤੇ ਕੀਤਾ ਸੀ. ਟੇਕ ਅ ਲੁੱਕ ਐਟ ਦੈਟ ਐਂਡ ਦੈਨ ਸੀ ਕਿ ਤੁਸੀਂ ਸੋਸ਼ਲ ਮੀਡੀਆ ਤੇ ਕਿੰਨਾ ਟਾਈਮ ਸਪੈਂਡ ਕੀਤਾ. ਉਹੀ ਟਾਈਮ ਤੁਸੀਂ ਸ਼ਾਇਦ ਕੋਈ ਨਵੀਂ ਹੌਬੀ ਕਰ ਸਕਦੇ ਸੀ, ਉਹੀ ਟਾਈਮ ਤੁਸੀਂ ਮੇਬੀ ਐਕਸਰਸਾਈਜ਼ ਕਰ ਸਕਦੇ ਸੀ, ਉਹੀ ਟਾਈਮ ਮੇਬੀ ਤੁਸੀਂ ਥੋੜ੍ਹਾ ਰੈਸਟ ਜ਼ਿਆਦਾ ਕਰ ਸਕਦੇ ਸੀ ਜਾਂ ਕੁਛ ਹੋਰ ਕਰ ਸਕਦੇ ਸੀ ਆਪਣੇ ਟਾਈਮ ਲਈ. ਸੋ ਯੋਰ ਟਾਈਮ ਇਜ਼ ਵੈਲਿਊਬਲ. ਥਿੰਕ ਵੇਅਰ ਯੂ ਸਪੈਂਡ ਇਟ ਐਂਡ ਡੋਂਟ ਫੀਲ ਫੋਰਸਡ ਟੂ ਬੀ ਔਨ ਐਵਰੀ ਪਲੈਟਫਾਰਮ. ਅੱਜ Facebook ਹੈ, Instagram ਹੈ, TikTok ਹੈ, ਕੱਲ ਨੂੰ ਕੁਛ ਹੋਰ ਹੋਣਾ. So that's not our life. It's out there, but that's not our reality. You bet. That's so true. Thank you so much, Sadaf ji, for your time and sharing this valuable information. Thank you. Thank you so much.